यस बेटे, कल की क्लास आप वार्तक लेख स्टार्ट किया हुआ है मेरे वड्डे वडेरे ज्ञानी गुरजीत सिंह की रचना, जिसे विच आप पढ़िया कि लेखक के वड्डे वडेरे कोई रीस व्याट विश्वेदार जागीरदार नहीं सन, वो तो अपने ही जमाने के नमूने के पुरखे सन, जो कि शरीरों तकड़े नरोए खाण पीन के शौकीन पहलवानी करन विच सब तो अगे रज के खाना ते दब के वाणा उन्हां दी जिंदगी दा असूल रहा है। आस पास के पिंडां विच दहशत बनी हुई सी, उन्हां दी होवा बने हुए सन, वो जिथों दे चारे पापे निकल जांदे जिस खेत विचों दी उत्थे डंडी अपने आप पै जांदी, पैदल चलण वालियां लई रस्ता अपने आप ही बन जांदा, उन्हां दे कद काट भी अजे सन दिओआं वर्गे कद काट सन, जिस करके उन्होंने खुराक भी अच्छी सी। सब तो पहला पढ़िया सी कि एक बार उन्होंने संबंधियों ने छापे पिंड नाल ही लगते छापे पिंड उन्होंने ब्याह ते बुलाया, तो ही बाबे चारे बाबे ही अपने खेतों चों हल वाह के बल पिंड नूं तोड़ के उस ब्याह वाले घर पहुंच गए। उत्थे मेल के लिए बरादरी लई की बनाया हुआ सी बेटे गुड़ के प्रसाद का कड़ाहा तैयार किया हुआ सी। उन्होंने सोचा पहला अपने रिश्तेदार साथ संबंधियों यह जड़ा है उन्होंने सेवा कर ली है, पर यह बाबे जड़े सन चुप करके कड़ाहे के कोल ही नीवी पा के बैठ गए, तो ज्यो कड़ाहा प्रसाद का समेटन लगे सारा कड़ाहा ही प्रसाद का समेट गए। पर तावियां ने बड़ा देखा कि इधर उधर तक कितने नहीं सुट रहे, पर उन्होंने कद काट ही अजे दसते सन कि वह खाण पीन सब तो अगे सन, खाण पीन के बहुत ही शौकीन सन। पर उस रिश्तेदार ने उन्हें रिश्तेदार ने इन्होंने महापुरखों की करनी कमाई का ध्यान करके सोच लिया कि अज तो बाद इन्होंने विह से ना तो कितने जाना है ना ही इन्होंने विह से सदना, कि उन्होंने तो नमोशी हो गई कि जड़ा कड़ाहा गुरदे प्रसाद का बनाया हुआ सारे मेल के लिए चारे बाबे इकले ही समेट के, जे कितने एक होर कड़ाहा बनया हों अद्धा पचदा इन्होंने होर भी खा जाना सी, इस करके उन्होंने नाता ही तोड़ लिया। तो जो लेखक वर्गे छटांकी खान वाले पैदा हुए कागजी पहलवान तो उन्होंने टुट्टी गंढी गई, दोबारा रिश्ता जुड़िया, क्योंकि आप पहले पैरे च पढ़िया कि जो लेखक सी उन्हें अपने दादे परदादे देखे नहीं, उन्होंने कहानियां सुनिया ने जो कि सच जापदियां ने, ते लेखक नूं की कहा गया कागजी पहलवान। इधर नकवाया पुत्र उन्होंने जम पिया, ते जी वो दादे परदादे आके अजे पुत्र नूं देखा तो तुहत्तड़ी पिटन कि साढ़े घर में साढ़े खानदान में अजिहा साडी बेइज्जती कराने वाला एक कागजी पहलवान कित्थों पैदा हो गया है। पर जो छापे पिंड गए उत्थे उन्हां दा रिश्ता जुड़िया होया सी, पर जो इन्होंने खारा किया उत्थे उस तो बाद उन्होंने नाता तोड़ लिया, ते जो लेखक वर्गे उन्हां दी जड़े है रिश्तेदारी विच आए तो उन्हां दी दुबारा गंढी जुड़ी है, टुटी हुई गंढी जुड़ गई। सैकेंड आपां पढ़िया है बाबा पुन्नू दी करामात। बाबा पुन्नू उन्हां दादियां विचों उन्हां बाबियां विचों एक कि उस समय उस जमाने विच पहलवानां दा बड़ा स्वागत हुंदा सी, बड़ा सतिकार हुंदा सी, किवें महापुरखां वांग एक पुत्रिया होया पहलवान जदों बाबियां दे पिंड आ गया लेखक दे पिंड पहुंचिया, लेखक ने कहानियां सुनिया अपने सियाणियां कोलों जो सच प्रतीत हुंदियां, जदों उह पुत्रिया होया पहलवान आ गया उन्हें आंदे ही कहता इत्थे तां छोटा जिहा पिंड है, इत्थे तां कोई नामी पहलवान है नहीं, अपनी पक्की रस्त दे दो ते असीं अगले पिंड चलीए। पर पिंड दा चौधरी चरण सिंह, चौधरी कौन है पिंड दा चरण सिंह, वो सियाणा सी, उसने पहलवान नूं कहा कि तुसीं रात जो का तुहाडे लई सारा खुराक आ जांदी है, असीं बाकी गल सवेरे निजिठांगे। रातों रात वो वेला नहीं देखा, उन्हें वेला नहीं देखा, बाबे पुन्नू दे घर गया, उस तो मां की मंग की है कि पिंड की पत्त रखनी है, बाबे पुन्नू नूं राजी किया कि तू पहलवानी करनी है। पर बाबा पुन्नू तो सुक्की हड्डी, क्योंकि उस समय काल पिया हुआ सी, सोका पै गया सी, मीह ना पैण करके अनाज नहीं होया, कितने तो गौं के दुध मझां के दुध भी सुके हुए सन, रुख भी सुके हुए सन, तो बेचारे
बाबे पुन्नू खुराक कितों मिलेगी। पर चौधरी चरण सिंह ने उन्होंने कहा कि तेनों त्योड़ करके मोट बाजरे की खिचड़ी भेजा करांगे, पर तू पिंड की इज्जत रखनी है। समा बनिया गया, दिन मिथ्या गया, अखाड़ा बच गया। अखाड़े विच बाबा पुन्नू एक खेस की बुक्कल मारी कोने च बैठा है, ते ओ जिहड़ा उतरिया होया पहलवान है अपना लिशकदा होया जुस्सा दिखा रहा है, गेड़े मार मार के अपने ते बड़ा मान करता है कि इत्थे किहड़ा मेरे सामने पहलवान आ जाएगा। जदों बाबे पुन्नू ने खेस ला के अखाड़े विच छाल मारी तां ओ मजाक करन लग गया, उतरिया होया पहलवान क्यों बेचारे गरीबड़े नू कबीरदार नू मरवाण लगे हो, कोई पहलवान कटो। पर बाबे पुन्नू नू हौसला बच गया, उन्हें कहा कोई गल नहीं, अज अखड़ जे बंदे नाल ही पहलवानी कर, आपां दो हथ कर पहलवानी फिर कर लेंगे। बाबे पुन्नू ने ठोडी हेठां कुड़ी दा फोड़ा दे के उस उतरे हुए पहलवान नू बाहां तो चुके उपरों जिहा चुकिया कि उसे पैर जमीन ते ना लगन। वो जान बख्शाउण लई इशारिया नाल ही तरले मिनता करन लगा, उसका लगा ओडू वजन कंप्लीट होनी है, ये बाजी नहीं जित्ती जानी। सारे लोग जेडे के पिंड दे आस पास दे लोग भी सारे चिंज देखण आए सी, ढोल देखण आए सी, वो पहलवान अखाड़े वाल खिचन पहलवान मार नू भजे। ओह अपना सारा समान जो अपने पिछले पिंडां तों गड्डे विच लद के लियाया सी उत्थे ही छड़ के पत्रा वाच गया। इस तरह बाबे पुन्नू ने एक उतरे हुए पहलवान की विजय पताका चुकाई, जो कि दिग्विजय का झंडा लहराउंदा होया इत्थे आया सी। नाल उहदे चेले चमटे भी सन, मुंडी हार भी सी, जो कि झंडा लहराउंदे आए कि इस पहलवान नू तां कोई हरा ही नहीं सकता, इन्हें तो पक्की रस्त चाहिए है। पक्की रस्त में तो बहुत कुछ देना पैंदा सी, क्योंकि उस जमाने में पहलवानों का सतिकार है जेडे वह बड़े गुरुआ पीर फकीर वर्गी रस्त चढ़ाई जाते सी। तो असी बाबे पुन्नू की जड़ी पहलवानी की करावा हूँ, अगे आप रीड करना अगे बढ़े। देखो रीडिंग एक बार की गल है कि पुराने शहतूत का दरखत ਹਨੇਰੀ ਨਾਲ ਜਿਹੜਾ ਧੋਖੜ ਕੇ ਰਾਹ ਵਿਚਾਲੇ ਡਿੱਗ ਪਿਆ। ਹੁਣ ਇੱਕ ਹੋਰ ਬਾਬੇ ਦੀ ਜਿਹੜੀ ਤਾਕਤਵਾਰੀ ਦੀ ਗੱਲ ਕਰਨੀ ਹੈ, ਉਸ ਦੀਆਂ ਜੜ੍ਹਾਂ ਧਰਤੀ ਤੋਂ ਉੱਖੜ ਕੇ ਬਾਹਰ ਆ ਗਈਆਂ, ਪਰ ਉਹ ਲਹਿਦਾ ਨਾ ਹੋਣ, ਵੱਖਰੀਆਂ ਨਾ ਹੋਣ, ਕਿਉਂਕਿ ਜਿਹੜਾ ਦਰਖਤ ਬਹੁਤ ਵੱਡਾ ਬਣ ਚੁੱਕਾ ਨਾ ਬੂਟੇ ਤੋਂ, ਉਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਜ਼ਮੀਨ 'ਚ ਲੱਗੀਆਂ ਹੁੰਦੀਆਂ। ਦਰਖਤ ਰਾਹ ਵਿੱਚ ਅੜਿੱਕਾ ਬਣ ਕੇ ਬਹਿ ਗਿਆ, ਅੜਿੱਕਾ ਵਿੱਚ ਰੁਕਾਵਟ ਬਣ ਕੇ। ਸਾਡਾ ਇੱਕ ਬੁੱਢਾ ਬਾਬਾ ਉੱਧਰੋਂ ਦੀ ਲੰਘ ਰਿਹਾ ਸੀ, ਇਹਨਾਂ ਬਾਬਿਆਂ ਵਿੱਚੋਂ ਇੱਕ ਬਾਬਾ। ਸ਼ਹਿਤੂਤ ਕੋਲ ਖੜੇ ਇੱਕ ਦੋ ਬੰਦੇ ਸੋਚ ਰਹੇ ਸੀ ਵੀ ਇਸਦੇ ਵਡਾਂਗ ਨੂੰ ਪਹਿਲਾਂ ਛਾਂਗੀਏ ਜਾਂ ਜੜ੍ਹਾਂ ਦੇ ਤਣੇ ਵੱਢੀਏ, ਕਿ ਇਹਨੂੰ ਕਿਵੇਂ ਇਹਨੂੰ ਵਡਾਂਗ ਨਹੀਂ ਛਾਂਗੇ ਹੋਏ ਰੁੱਖ ਦਾ ਵੱਡਾ ਟਾਹਣਾ ਤੋੜੀਏ ਜਾਂ ਇਹਨੂੰ ਜੜ੍ਹਾਂ ਵੱਲੋਂ ਵੱਢੀਏ, ਕਿ ਛਾਂਗਣ ਚਕਾਈ ਦਾ ਕੰਮ ਕਿੱਦਾਂ ਕੀਤਾ ਜੇ ਉਹ ਤਾਂ ਸੋਚ ਹੀ ਰਹੇ ਸੀ ਕਿ ਇਹ ਤਾਂ ਰਾਹ ਦਾ ਰੋੜਾ ਬਣਿਆ ਹੋਇਆ, ਕਿ ਕਿਵੇਂ ਛੇਤੀ ਰਾਹ ਬਣੇ ਲਾਂਘਾ ਹੋਵੇ ਜੇ ਲੋਕਾਂ ਲਈ ਬੜੀ ਮੁਸ਼ਕਿਲ ਬਣੀ ਹੋਈ ਹੈ। ਬਾਬਾ ਇਸੀ ਛਾਂ ਚਕਾਈ ਦੱਸ ਕਿਵੇਂ ਕਰੀਏ, ਬਾਬੇ ਨੂੰ ਪੁੱਛਿਆ। ਫਿਰ ਸਾਰੇ ਲੋਕਾਂ ਨੇ ਜਿਹੜੇ ਉੱਥੇ ਖੜੇ ਸੀ, ਬਾਬੇ ਨੇ ਕਿਹਾ ਖਿੱਚ ਕੇ ਘਰ ਲੈ ਜਾਓ, ਆਪੇ ਛਾਂ ਛਕਾਈ ਹੁੰਦੀ ਰਹੇਗੀ, ਖਿੱਚੋ ਤੇ ਘਰ ਲੈ ਜਾਓ। ਉਹਨਾਂ ਕਿਹਾ ਲੈ ਬਈ ਬਾਬਾ ਰਹੀ ਗੱਲ, ਜੇ ਤੂੰ ਖਿੱਚ ਕੇ ਲੈ ਜਾਵੇਂ ਨਾ ਤਾਂ ਸ਼ਹਿਤੂਤ ਤੇਰਾ ਹੋਵੇ, ਨਹੀਂ ਸਾਰਾ ਸ਼ਹਿਤੂਤ ਦਾ ਦਰਖਤ ਤੇਰਾ ਹੋਵੇ। ਉਸ ਜ਼ਮਾਨੇ ਵਿੱਚ ਨਾ ਲੱਕੜਾਂ ਦੀ ਮਾਰ ਘੱਟ ਉਦੋਂ ਪਈ ਜਾਂਦੀ ਸੀਗੀ, ਕਿਉਂਕਿ ਬਾਲਣ ਦੀ ਲੋੜ ਪਈ ਹੁੰਦੀ ਸੀ। ਬਸ ਜੀ, ਫਿਰ ਕਿਸੇ ਬਾਬੇ ਨੇ ਪਹਿਲਾਂ ਬੜਾਂਗ ਵਾਲੇ ਪਾਸਿਓ ਇੱਕ ਵੱਡੇ ਟਾਹਣੇ ਵਾਲੇ ਪਾਸਿਓ ਉਹਨੂੰ ਗੁੱਛਾ ਮੁੱਛਾ ਕਰ ਦਿੱਤਾ, ਸ਼ਹਿਤੂਤ ਨੂੰ ਉਥਲ ਪੁਥਲ ਕਰਕੇ ਜੜ੍ਹਾਂ ਤੋਂ ਉਖਾੜ ਦਿੱਤਾ। ਇੰਨੀ ਤਾਕਤ ਉਸ ਬਾਬੇ ਵਿੱਚ ਕਿ ਇਕੱਲੇ ਨਹੀਂ ਉਹਨੂੰ ਜੜ੍ਹਾਂ ਦੇ ਵਿੱਚੋਂ ਉਖਾੜ ਦਿੱਤਾ, ਜੋ ਜ਼ਮੀਨ ਦੇ ਵਿੱਚ ਉਹਦੀਆਂ ਜੜ੍ਹਾਂ ਲੱਗੀਆਂ ਹੋਈਆਂ ਨੇ, ਜੜ੍ਹਾਂ ਵੱਲੋਂ ਖਿੱਚ ਕੇ ਅੰਦਰ ਵਾੜ ਕੇ ਦਮ ਲਿਆ, ਆਪਣੇ ਘਰ ਲੈ ਗਿਆ। ਤੰਗ ਦਰਵਾਜ਼ੇ ਵਿੱਚੋਂ ਅੜਿੱਕਾ ਲੱਗਿਆ, ਕਿਉਂਕਿ ਘਰ ਦਾ ਦਰਵਾਜ਼ਾ ਤੰਗ ਸੀ, ਪਰ ਦੋ ਚਾਰ ਝਟਕੇ ਲਾ ਕੇ ਉਹਨੇ ਜੜ੍ਹਾਂ ਵੱਲੋਂ ਟਾਹਣੇ ਟਾਹਣੀਆਂ ਨੂੰ ਫੜ ਕੇ ਅਜਿਹਾ ਖਿੱਚਿਆ ਕਿ ਉਹ ਸੁੱਕੜ ਕੇ ਨਾਲ ਲੱਗ ਗਈਆਂ, ਸੁੱਕੜ ਗਈਆਂ, ਸ਼ਰਿੰਕ ਹੋ ਗਈਆਂ। ਫਿਰ ਦੋ ਚਾਰ ਝੁਕਿਆ ਨਾਲ ਹੀ, ਝੁਕਿਆ ਮੀਨਸ ਝਟਕਿਆਂ ਨਾਲ ਹੀ ਸਾਰਾ ਰੁੱਖ ਘਸੀਟ ਕੇ ਉਹਨੇ ਅੰਦਰ ਖਿੱਚ ਕੇ ਸੁੱਟ ਲਿਆ, ਸਾਰਾ ਸ਼ਹਿਤੂਤ ਉਹਦਾ ਹੋ ਗਿਆ ਇਕੱਲੇ ਬਾਬੇ ਨੇ। ਇਹ ਵੀ ਉਹਦੀ ਤਾਕਤਵਾਰੀ ਜ਼ੋਰਾਵਾਰੀ ਦੀ ਗੱਲ ਕੀਤੀ ਹੈ।
कि बाबे इतने ताकतवर सन जी उन्हां दी रजनी खुराक सी और रज के मेहनत भी करते सन रज के हड पन्नी कमाई करते और जिहड़ा काम कोई आम आदमी नहीं सी कर सकदा कि बाबे जिहड़े सन इक झटके दे नाल ही भावे राह दे विच शतूत दा दरख्त ही क्यों ना रगोड़ा बनिया होवे उपरे कर दिंदे सन। जिन्हां सज्जना नूं इन्हां गल्लां ते इतबार ना आवे हुण दो तीन गल्लां करके ना एक छापे बेनती करावां तुसीं एक बाबे गुरू ने एक उतरे हुए पहलवान की विजयता करके चढ़ाई कि उस तो बाद शैतूत का दरखत एक बाबे ने किवें जड़ा उखाड़ के अपने घर खिंच लिया। कहिंदा इन्हां सज्जना नूं जिहड़े जिन्हां सज्जना नूं इन्हां गल्लां ते इतबार ना आवे वह साढ़े एक घर विच किक्कर दी चढ़ी हुई लटैन का प्रतख प्रमाण दे सकते हैं। लटैन की होंदी है कि कोई दरखत वढ के लिया ਉਹਦੀ ਜਿਹੜੀ ਲੱਕੜ ਕੱਟ ਕੇ ਨਾ ਸ਼ਤੀਰ ਪਾਏ ਜਾਂਦੇ ਆ ਜਿਵੇਂ ਛੱਤ ਜਦੋਂ ਬਾਲਿਆਂ ਦੀ ਬਣਦੀ ਨਾ ਇੱਕ ਗਾਰਡਰ ਪਾਏ ਜਾਂਦੇ ਆ ਕਿ ਉਹਨੂੰ ਸਪੋਰਟ ਦੇਣੇ ਉਹਨੂੰ ਕਹਿੰਦੇ ਆ ਲਟੈਨ। ਲਟੈਨ ਕਿਹਨੂੰ ਕਹਿੰਦੇ ਆ ਸ਼ਤੀਰ ਕਹਿੰਦੇ ਆ ਉਹਨਾਂ ਨੂੰ ਪੰਜਾਬੀ ਵਿੱਚ ਜਿਹੜੇ ਕਿ ਕੁਝ ਜਦੋਂ ਕੋਈ ਬਾਲਿਆਂ ਦੀ ਛੱਤ ਜਿਹਨਾਂ ਦੇ ਘਰਾਂ ਵਿੱਚ ਮਡਿਓਕਰ ਫੈਮਿਲੀ ਵਿੱਚ ਗਰੀਬਾਂ ਦੇ ਘਰਾਂ ਵਿੱਚ ਜਿਹੜੇ ਬਾਲਿਆਂ ਦੀ ਛੱਤ ਲੱਕੜ ਦੇ ਬਾਲਿਆਂ ਦੀ ਛੱਤ ਹੁੰਦੀ ਤਾਂ ਉਹਦੇ ਵਿੱਚ ਪਹਿਲਾਂ ਗਾਰਡਰ ਪਾਏ ਜਾਂਦੇ ਨੇ ਸਪੋਰਟ ਦੇ ਲਈ ਵੱਡੇ ਵੱਡੇ। ਕਹਿੰਦੇ ਉਹਦੀ ਲਟੈਨ ਚੜ੍ਹਾਈ ਗਈ ਜਿਸ ਦੀ ਕਥਾ ਇਸ ਤਰ੍ਹਾਂ ਕਹਿੰਦੇ ਨੇ ਸਾਡਾ ਬਾਬਾ ਦਾਸ। ਹੁਣ ਬਾਬਾ ਦਾਸ ਦੀ ਗੱਲ ਬਾਬਾ ਦਾਸ ਬਾਹਰ ਮੇਰੇ ਬਾਹਰ ਮੋਰੇ ਵਿੱਚ ਡੰਗਰਾਂ ਨੂੰ ਵੱਗ ਵਿੱਚ ਰਲਾਉਣ ਲਈ ਲੈ ਗਿਆ। ਵੱਗ ਵਿੱਚ ਰਲਾਉਣ ਲਈ ਮੀਨਸ ਇੱਕ ਵਾਗੀ ਹੁੰਦਾ ਪਿੰਡ ਦਾ ਸਾਂਝਾ ਹਰ ਕੋਈ ਆਪਣੇ ਘਰੋਂ ਪਸ਼ੂਆਂ ਨੂੰ ਨਾਲ ਰਲਾਉਂਦਾ ਜਾਂਦਾ ਕਿ ਜਦੋਂ ਪਸ਼ੂਆਂ ਦਾ ਮੋਰਨਿੰਗ ਵਿੱਚ ਜਿਹੜਾ ਹੈ ਦੁੱਧ ਚੋ ਲਿਆ ਠੀਕ ਹੈ ਪਸ਼ੂ ਵਿਹਲੇ ਹੋ ਗਏ ਚਾਰਾ ਚਰ ਲਿਆ ਤਾਂ ਉਹਨਾਂ ਨੂੰ ਖੁੱਲੇ ਛੱਡ ਦਿੱਤਾ ਜਾਂਦਾ ਕਿ ਵਾਗੀ ਲੈ ਕੇ ਜਾਂਦਾ। ਕਹਿੰਦਾ ਉਹ ਵੱਗ ਵਿੱਚ ਰਲਾਉਣ ਲਈ ਫਿਰਦੇ ਫਰਾਂਦੇ ਇੱਕ ਕਿੱਕਰ ਦੀ ਗੇਲੀ ਉੱਤੇ ਉਹਦੀ ਨਿਗਾਹ ਪੈ ਗਈ। ਕਿੱਕਰ ਦੀ ਗੇਲੀ ਮੀਨਸ ਕਿੱਕਰ ਦਾ ਇੱਕ ਵੱਡਾ ਸੜਾ ਵੱਡਾ ਸਾਰਾ ਟੁਕੜਾ ਗੇਲੀ ਕਹਿੰਦੇ ਨੇ ਉਹਨੂੰ ਵੱਡੀ ਸਾਰੀ ਮੋਟੀ ਸਾਰੀ ਲੱਕੜ। ਉਸ ਗੇਲੀ ਨੂੰ ਕੁਝ ਬੰਦੇ ਪਹਿਲਾਂ ਹੀ ਕਿੱਧਰੋਂ ਦੂਰ ਨੇੜੇ ਉੱਥੇ ਲਿਆ ਕੇ ਸੁੱਟ ਗਏ ਸੀ ਲੋਕ ਇਕੱਠੇ ਕਰਕੇ ਨਾ ਸੁੱਟ ਗਏ ਵੀ ਜਦੋਂ ਦਾਓ ਲੱਗਿਆ ਫਿਰ ਪਿੰਡ ਲੈ ਚੱਲਾਂਗੇ। ਲੱਕੜ ਦੀ ਅਜਿਹੀ ਮਾਰ ਧਰ ਤਾਂ ਪਹਿਲਾਂ ਹੀ ਆਮ ਲੋਕਾਂ 'ਚ ਹੁੰਦੀ ਸੀ ਆਪਾਂ ਪਹਿਲਾਂ ਵੀ ਡਿਸਕਸ ਕਰ ਲਏ ਕਿ ਉਹ ਜ਼ਮਾਨਾ ਜਿਹੜਾ ਸੀ ਉਹ ਗੈਸੀ ਚੁੱਲ੍ਹੇ ਨਹੀਂ ਸਨ ਲੋਕਾਂ ਨੂੰ ਲੱਕੜ ਚਾਹੀਦੀ ਸੀ ਬਾਲਣ ਦੇ ਲਈ ਘਰਾਂ ਵਿੱਚ ਚੁੱਲ੍ਹੇ ਬਾਲੇ ਜਾਂਦੇ ਸਨ ਕੋਈ ਵੀ ਵੱਡਾ ਘਰ ਸਮਾਗਮ ਹੋਵੇ ਤੇ ਲੱਕੜ ਚਾਹੀਦੀ ਹੈ। ਕਹਿੰਦਾ ਸਾਡੇ ਬਾਬੇ ਨੇ ਕਿਹਾ ਚੌਧਰੀ ਇਹ ਟੰਬਾ ਜਿਹਾ ਕਿਸਦਾ ਹੈ ਟੰਬਾ ਵੀ ਸੀ ਗੇਲੀ ਜੀ ਕਿਸਦੀ ਹੈ ਐਡਾ ਵੱਡਾ ਲੱਕੜ ਦਾ ਜਿਹੜਾ ਇਹ ਇੱਥੇ ਪਿਆ ਹੈ ਕਿੱਕਰ ਦੀ ਗੇਲੀ ਪਈ ਹੈ ਟੰਬਾ ਪਿਆ ਕਿਸਦਾ ਹੈ ਚੌਧਰੀ ਨੂੰ ਹੀ ਪੁੱਛਣਾ ਹਰ ਗੱਲ ਪਿੰਡ ਦੇ ਚੌਧਰੀ ਨੂੰ ਹੀ ਪੁੱਛਣੀ ਹੈ ਉਸ ਦਾ ਜਿਹੜਾ ਲੈ ਜਾਵੇ। ਚੌਧਰੀ ਨੇ ਵਿਅੰਗ ਕੀਤਾ ਵਿਅੰਗ ਮੀਨਸ ਹਾਸੇ ਵਿੱਚ ਕਿਹਾ ਜਿਹੜਾ ਲੈ ਗਿਆ ਉਹਦਾ ਹੋ ਗਿਆ ਕੀ ਬੇਟੇ ਕੀ ਬੱਚੇ ਜਿਹੜੇ ਕਿੱਕਰ ਦੀ ਗੇਲੀ ਕਿ ਲੋਕਾਂ ਨੇ ਲਿਆ ਕੇ ਰੱਖ ਦਿੱਤੀ ਕਿ ਬਾਅਦ ਵਿੱਚ ਦੇਖਾਂਗੇ ਇਹਨੂੰ ਕੌਣ ਲੈ ਕੇ ਜਾਂਦਾ ਹੈ। ਤੇ ਬਾਬਾ ਦਾਸ ਉੱਥੋਂ ਦੀ ਲੰਘ ਰਿਹਾ ਸੀ ਆਪਣੇ ਪਸ਼ੂਆਂ ਨੂੰ ਵੱਗ ਵਿੱਚ ਰਲਾਉਂਦੇ ਫਿਰਦੇ ਫਿਰਾਂਦੇ ਉੱਥੋਂ ਦੀ ਲੰਘਿਆ ਤੇ ਉਹਨੇ ਦੇਖਿਆ ਤੇ ਉਹਨੇ ਕਿਹਾ ਕਿਹਦਾ ਟੰਬਾ ਜਿਹਾ। ਚੌਧਰੀ ਨੇ ਕਿਹਾ ਜਿਹੜਾ ਲੈ ਗਿਆ ਉਹਦਾ ਹੋ ਗਿਆ ਐਡੀ ਲੱਕੜ ਨੂੰ ਟੰਬਾ ਹੀ ਦੱਸਦਾ। ਫਿਰ ਚੌਧਰੀ ਬੁਰਾ ਨਾ ਮਨਾਉਣਾ ਆ ਕੇ ਬਾਬੇ ਨੇ ਨਾ ਕੀਤੀ ਨਾ ਹਾਂ ਕੀਤੀ ਝੱਟ ਮੋਢਾ ਹੇਠਾਂ ਡਾਹ ਕੇ ਜਿਵੇਂ ਨੇਟੇ ਬੈਠੇ ਉੱਪਰ ਲੱਕੜ ਆਪਣਾ ਉਹ ਜਿਹੜਾ ਟੰਬਾ ਜਿਹਾ ਸੀ ਨਾ ਉੱਪਰ ਬੰਨ ਲਿਆ ਜਿਵੇਂ ਹੱਲ ਵਾਹੀਦੇ ਨੇ ਨਾ ਜਿਵੇਂ ਕਿਸਾਨ ਹੱਲ ਵਾਹੁੰਦੇ ਨੇ ਕਿੱਕਰ ਦੀ ਗੇਲੀ ਘਰ ਲਿਆ ਕੇ ਸੁੱਟੀ ਘਰ ਲੈ ਕਿਉਂਕਿ ਲੱਕੜ ਦੀ ਤਾਂ ਮਾਰ ਧੜ ਉੱਦਾਂ ਹੀ ਪਈ ਰਹਿੰਦੀ ਸੀ। ਕਹਿੰਦਾ ਉਹ ਟੰਬੇ ਜਿਹਨੂੰ ਆਪਣੇ ਮੋਢਿਆਂ ਤੇ ਚੁੱਕ ਲਿਆ ਇਕੱਲੇ ਬਾਬੇ ਦਾਸ ਨਹੀਂ ਇਹਦਾ ਭਾਵ ਕੀ ਹੈ ਕਿ ਬਾਬੇ ਜਿਹੜੇ ਸੀ ਇੰਨੇ ਤਾਕਤਵਰ ਸਨ ਕਿਸੇ ਦਾ ਉਹਨਾਂ ਨੂੰ ਸਹਾਰਾ ਨਹੀਂ ਸੀ ਚਾਹੀਦਾ ਜਿੱਥੇ ਉਹ ਮਿਹਨਤੀ ਸਨ ਰੱਜ ਕੇ ਵਾਹੁੰਦੇ ਸਨ ਖੇਤਾਂ ਦਾ ਕੰਮ ਕਰਦੇ ਸਨ ਉੱਥੇ ਉਹ ਕੋਈ ਵੀ ਮੁਸ਼ਕਿਲ ਰਾਹ ਦੀ ਬਣੇ ਉਸਨੂੰ ਉਹ ਝਟਪਟ ਹੀ ਉਸ ਰੁਕਾਵਟ ਨੂੰ ਦੂਰ ਕਰ ਦਿੰਦੇ ਸਨ ਪਿੰਡ ਦੀ ਇੱਜ਼ਤ ਦੇ ਵੀ ਰਖਵਾਲੇ ਸਨ। ਕਹਿੰਦਾ ਝੱਟ ਮੋਢਾ ਡਾਹ ਕੇ ਕਿੱਕਰ ਦੀ ਗੇਲੀ ਨੂੰ ਘਰ ਲਿਆ ਸੁੱਟੀ ਉਸਦੀ ਲਟੈਨ ਚੜ੍ਹਾਈ ਗਈ। ਲਟੈਨ ਨੇ ਤਾਂ ਉੱਥੇ ਸ਼ਤੀਰ ਬਣਾਏ ਗਏ ਲਟੈਨ ਦਾ ਭਾਵ ਕੀ ਹੈ ਸ਼ਤੀਰ ਲੱਕੜ ਨੂੰ ਕੱਟ ਕੇ ਚੀਰ ਕੇ ਉਹਨੂੰ ਤਰਾਸ਼ ਕੇ ਉਹਦੇ ਸ਼ਤੀਰ ਬਣਾ ਕੇ ਛੱਤ ਬਣਾਈ ਗਈ। ਫਿਰ ਕਹਿੰਦਾ ਲਟੈਨ 80-90 ਵਰੇ ਪਿੱਛੋਂ ਪਿਛਲੇ ਸਾਲੀ ਉਹ ਸੁੱਕੀ ਪੱਕੀ ਤੱਚ ਮੱਚ ਕੇ ਹੌਲੀ ਹੌਲੀ ਲਟੈਨ ਜਦੋਂ ਚੜ੍ਹਾਈ ਗਈ ਤਾਂ ਪਿੰਡ ਦੇ 94-8-10 ਗੱਭਰੂ ਬੁਲਾਉਣੇ ਪਏ ਜਿਵੇਂ ਜਦੋਂ ਲੈਂਟਰ ਚੜ੍ਹਾਈ ਦਾ ਨਾ ਲੈਂਟਰ ਪਾਈਦਾ ਛੱਤ ਦਾ ਤਾਂ ਬਹੁਤ ਸਾਰੀ ਲੇਬਰ ਬੁਲਾਉਣੀ ਪੈਂਦੀ।
इसी तरह जो छत बनानी है शतीर बनाने हैं तो 8-10 गभरू चाहिए क्या गभरू इकट्ठे करने पे और रल के लटैन चढ़ा नाले बाबिया के गुणगान कि कला बाबा ही इस किकर की गिली नू कर लै बई देखो हूँ सारे पिंड के 94 मुंडे लगे हैं बाबा पता नहीं कहदा बनिया हुआ सी जड़ा ही कला ही इस गिली नू चुक ले आया कहना उसी 8-10 गभरू ओनू तराशी हुई लक्कड़ नू ओदी बनाई हुई लटैन नू चढ़ा रहे हैं ओदे विच काफी निक सुक निकल गए पर ये बाबा कहदा बनिया हुआ कौन बाबा दास जड़ा ही कला ही इस गिली नू चुक ले आया केड़ी गिली नू बेटे किक्कर दी गिली नू चुक ले आया क्लियर है बेटे नेक्स्ट इकले बब्बियां ने गल्ला नहीं उन्हां दीआं भैणां वी जिहियां सन कहिंदे हन इक वार साडे घर दे सारे जी बाहर जवार दे सुट्टे सिट्टे टुंगदे सन डुंगदे सन सिट्टे की है जिहड़ी फसल हुंदी ना पहलां सिट्टियां चुंदी जदों कंबाइनां नाल अजकल जिहड़ी विज्ञानक खेती हो गई है जिहड़ी थ्रैशरां दे नाल कीती जांदी तां इक पासे छिलका अलग हो जांदा ते जिहड़ी फसल है ओह अलग हो जांदी ਕਹਿੰਦਾ ਸਿੱਟੇ ਡੁੱਬਦੇ ਸਨ ਉਹਨਾਂ ਦੀ ਛੋਟੀ ਭੈਣ ਰੋਟੀ ਲੈ ਕੇ ਗਈ ਹੁਣ ਬਾਬਿਆਂ ਦੀ ਭੈਣ ਦੀ ਸਿਫਤ ਕੀਤੀ ਹੈ ਕਿ ਸਿਰਫ ਬਾਬੇ ਹੀ ਤਾਕਤਵਰ ਨਹੀਂ ਸਨ ਬਾਬਿਆਂ ਦੀਆਂ ਭੈਣਾਂ ਵਿੱਚ ਵੀ ਉਨਾ ਹੀ ਤਾਕਤ ਬਲ ਸੀ ਉਨੀਆਂ ਹੀ ਤਾਕਤਵਰ ਸਨ ਜਿੱਥੇ ਉਹ ਘਰ ਦੇ ਕੰਮ ਕਾਜ ਕਰਨ ਤੋਂ ਨਹੀਂ ਘਬਰਾਉਂਦੀਆਂ ਉਹ ਖੇਤੀ ਦੇ ਕੰਮਾਂ ਕਾਜਾਂ ਵਿੱਚ ਵੀ ਸਹਾਈ ਹੁੰਦੀਆਂ ਸਨ ਆਉਂਦੀ ਹੋਈ ਡੂੰਘੇ ਹੋਏ ਸਾਰੇ ਸਿੱਟਿਆਂ ਦੀ ਪੰਡ ਬਣ ਲਿਆ ਜਿਹੜੇ ਸਿੱਟੇ ਡੂੰਘੇ ਸਨ ਨਾ ਉਹਨਾਂ ਨੇ ਜਿਹੜੇ ਬਾਬੇ ਸਨ ਉਹਨਾਂ ਨੇ ਕਪਾਹ ਦੇ ਸਿੱਟੇ ਡੂੰਘੇ ਤਾਂ ਜਦੋਂ ਰੋਟੀ ਲੈ ਕੇ ਗਈ ਬਾਬਿਆਂ ਲਈ ਤਾਂ ਉਹ ਪੰਡ ਬਣ ਲਿਆ ਜਦੋਂ ਉਹ ਸਿੱਟੇ ਕੁੱਟ ਕੇ ਕੁੱਟਣੇ ਪਏ ਨਾ ਦਾਣੇ ਜੁਆਰ ਤੋਲੀ ਜੋਖੀ ਵੀ ਤੋਲੀ ਤਾਂ ਕਿੰਨੀ ਨਿਕਲੀ 5 ਮਨ 5 ਮਨ ਜਿਹੜੀ ਕਪਾਹ ਨਿਕਲੀ ਹੈ ਇੱਕ ਮਨ ਵਿੱਚ 40 ਕਿਲੋ ਹੁੰਦੇ ਹੁਣ ਤੁਸੀਂ ਦੇਖ ਲਓ ਕਿੰਨੀ ਹੋਏਗੀ ਉਹ 5 ਮਨ ਮੀਨਸ 200 ਕਿਲੋ 2 ਕੁਇੰਟਲ 2 ਕੁਇੰਟਲ ਨਿਕਲੀ ਬਾਕੀ ਨਿਕ ਸੁੱਕ ਅਣਜੋਖਿਆ ਹੀ ਪਰੇ ਛੁੱਟ ਦਿੱਤਾ ਕਿਉਂਕਿ ਜਦੋਂ ਜੋਖੀ ਹੈ ਸਿੱਟੇ ਕੁੱਟ ਕੇ ਜਿਹੜੀ ਨਿਕ ਸੁੱਕ ਸੀ ਉਹਨਾਂ ਅਲੱਗ ਕਰ ਦਿੱਤੀ ਪਰ ਲਿਆਈ ਤਾਂ ਪੰਡ ਬਣ ਕੇ ਆ ਨਾ ਬਾਬਿਆਂ ਦੀ ਇੱਕ ਭੈਣ ਪਿੰਡ ਚੜਿੱਕ ਵਿਆਹੀ ਹੋਈ ਸੀ ਹੁਣ ਪਿੰਡ ਚੜਿੱਕ ਦੀ ਇੱਕ ਕਰਾਮਾਤ ਬਾਬਿਆਂ ਦੀ ਭੈਣ ਕਿੱਥੇ ਵਿਆਹੀ ਹੋਈ ਸੀ ਵਿਆਹੀ ਹੋਈ ਕਿਹੜੇ ਪਿੰਡ ਸੀ ਚੜਿੱਕ ਪਿੰਡ ਵਿੱਚ ਇੱਕ ਛਾਪੇ ਪਿੰਡ ਦਾ ਜ਼ਿਕਰ ਆਇਆ ਇੱਕ ਚੜਿੱਕ ਪਿੰਡ ਦਾ ਜ਼ਿਕਰ ਆਇਆ ਬਾਬਿਆਂ ਦੀ ਭੈਣ ਚੜਿੱਕ ਪਿੰਡ ਵਿਆਹੀ ਹੋਈ ਸੀ ਜਦੋਂ ਪਹਿਲਾਂ ਪਹਿਲ ਸਹੁਰੇ ਗਈ ਨਾ ਤਾਂ ਸ਼ਾਮ ਨੂੰ ਬਾਹਰ ਜਾਣ ਵੇਲੇ ਰਾਹ ਵਿੱਚ ਇੱਕ ਪਹਿਲਵਾਨ ਮੁਗਦਰ ਚੁੱਕਦਾ ਦੇਖਿਆ ਮੁਗਦਰ ਕੀ ਹੁੰਦਾ ਜਿਵੇਂ ਬੱਚਿਆਂ ਨੇ ਅੱਜ ਕੱਲ੍ਹ ਜਿਮ ਜੁਆਇਨ ਕੀਤਾ ਹੁੰਦਾ ਨਾ ਆਪਣੇ ਡੋਲੇ ਬਣਾਉਣ ਦੇ ਲਈ ਠੀਕ ਹੈ ਮਸਲਸ ਬਣਾਉਣ ਦੇ ਲਈ ਮੁਗਦਰ ਚੁੱਕਦੇ ਨੇ ਵੇਟ ਵੇਟ ਚੁੱਕਦੇ ਨੇ ਦੋਨੋਂ ਪਾਸੇ ਨਾ ਲੋਹੇ ਦੇ ਰਾਊਂਡ ਲੱਗੇ ਹੁੰਦੇ ਨੇ ਚੱਕਰ ਉਹ ਚੁੱਕਿਆ ਕਰਦੇ ਸਨ ਪਹਿਲਵਾਨ ਮੁਗਦਰ ਚੁੱਕਦਾ ਦੇਖਿਆ ਵਾਪਸ ਘਰ ਆਉਣ ਵੇਲੇ ਅਖਾੜਾ ਵਿਚੜ ਚੁੱਕਾ ਸੀ ਅਖਾੜਾ ਖਤਮ ਹੋ ਚੁੱਕਾ ਸੀ ਬਾਬਿਆਂ ਦੀ ਭੈਣ ਨੇ ਆਪਣੀ ਸੱਸ ਨੂੰ ਪੁੱਛਿਆ ਅੰਮਾ ਆਪਣੀ ਸੱਸ ਨੂੰ ਪੁੱਛਿਆ ਸਹੁਰੇ ਘਰ ਗਿਆ ਸਹੁਰੇ ਘਰ ਵਿੱਚ ਚੜਿੱਕ ਪਿੰਡ ਵਿਆਹੀ ਹੋਈ ਅੰਮਾ ਇਹ ਮੁੰਡੇ ਜੇ ਕੀ ਕਰਦੇ ਨੇ ਉਹਨੇ ਮੁੰਡਿਆਂ ਨੂੰ ਦੇਖਿਆ ਨਾ ਕਿ ਮੁਗਦਰ ਚੁੱਕਦਾ ਦੇਖਿਆ ਧੀਏ ਇਹ ਮੁਗਦਰ ਚੁੱਕਦੇ ਨੇ ਪਿੰਡ ਦਾ ਇੱਕ ਪਹਿਲਵਾਨ ਬੜਾ ਹੀ ਨਰੋਇਆ ਹੈ ਉਸ ਬਿਨਾਂ ਹੋਰ ਕੋਈ ਨੇੜੇ ਦੇ ਪਿੰਡ ਇਸ ਮੁਗਦਰ ਨੂੰ ਕੋਈ ਨਹੀਂ ਚੁੱਕ ਸਕਦਾ ਬਾਕੀ ਲੋਕ ਦੂਰਿਓਂ ਨੇੜਿਓਂ ਇਸ ਨੂੰ ਦੇਖਣ ਆਏ ਹਨ ਸਾਹਮਣੇ ਮੁਗਦਰ ਪਿਆ ਅੰਮਾ ਜੀ ਇਸ ਨੂੰ ਮੁਗਦਰ ਆਖਦੇ ਨੇ ਆ ਕੇ ਉਸਨੇ ਜਿਉਂ ਚੱਕਿਆ ਨਾਲ ਦੇ ਖੋਲੇ ਵਿੱਚ ਭਗਾ ਕੇ ਸੁਣ ਦਿੱਤਾ ਖੋਲਾ ਵੀ ਇੱਕ ਖਾਲੀ ਪਲੋਟ ਜਿਹਨੂੰ ਕਹਿੰਦੇ ਨੇ ਨਾ ਜਿਹਦੇ ਚ ਟੋਇਆ ਪਿਆ ਹੋਇਆ ਤੇ ਲੋਕ ਹੈ ਜਿਹੜੇ ਨਿੱਕ ਸੁੱਕ ਸੁੱਟਦੇ ਰਹਿੰਦੇ ਨੇ ਉਹ ਖੋਲੇ ਵਿੱਚ ਭਗਾ ਕੇ ਮਾਰ ਦਿੱਤਾ ਉਹ ਇਕੱਲੀ ਭੈਣ ਨੇ ਚੁੱਕ ਲਿਆ ਇੱਕ ਬਾਬਿਆਂ ਦੀਆਂ ਭੈਣਾਂ ਇੰਨੀਆਂ ਤਾਕਤਵਰ ਸਨ ਜਿਸ ਨੂੰ ਇੱਕ ਪਹਿਲਵਾਨ ਚੁੱਕਦਾ ਸੀ ਤੇ ਉਹ ਬਾਬਿਆਂ ਦੀ ਭੈਣ ਨਹੀਂ ਚੁੱਕ ਲਿਆ ਦਿਨ ਚੜਿਆ ਤਾਂ ਲੋਕ ਲੱਗੇ ਮੁਗਦਰ ਦੀ ਭਾਲ ਕਰਨ ਕਿ ਅੱਛਾ ਤਾਂ ਮੁਗਦਰ ਪਿਆ ਸੀ ਪਹਿਲਵਾਨਾਂ ਲਈ ਕਿ ਕੌਣ ਹੈ ਜਿਹਨੇ ਖੋਲੇ ਵਿੱਚ ਭਗਾ ਮਾਰਿਆ ਖੋਲੇ ਵਿੱਚ ਮਿਲ ਗਿਆ ਕਿਸੇ ਨੇ ਰਾਹ ਵਿੱਚ ਲੱਗਦਾ ਅੜਿੱਕਾ ਦੋ ਕੱਲੀ ਇੱਕ ਰੋਡ ਪਏ ਪਰੇ ਭਗਾ ਸੁੱਟਿਆ ਹੋਵੇ ਇਸ ਤਰ੍ਹਾਂ ਮੁਗਦਰ ਪਿਆ ਦੇਖਿਆ ਤੇ 4-5 ਜਣੇ ਰੇੜ ਕੇ ਮੁੜ ਉੱਥੇ ਲੈ ਆਏ ਕਹਿੰਦੇ ਉਹਨਾਂ ਨੇ ਖੋਲੇ ਚੋਂ ਫੇਰ ਮੁੜ ਉੱਥੇ ਲੈ ਆਂਦਾ ਪਹਿਲਵਾਨ ਨੂੰ ਪਤਾ ਲੱਗਿਆ ਉਹ ਘੁੰਮਤਰ ਗਿਆ ਉਹ ਤਾਂ ਹੱਕਾ ਬੱਕਾ ਰਹਿ ਗਿਆ ਵੀ ਮੇਰੇ ਤੋਂ ਬਿਨਾਂ ਇਸ ਮੁਗਦਰ ਨੂੰ ਹਿਲਾਉਣ ਵਾਲਾ ਕੌਣ ਆ ਗਿਆ ਕੌਣ ਇੱਥੇ ਆ ਗਿਆ ਦੂਜੇ ਦਿਨ ਫਿਰ ਸ਼ਾਮ ਨੂੰ ਜਦੋਂ ਤੀਵੀਆਂ ਬਾਹਰ ਆਈਆਂ ਔਰਤਾਂ ਬਾਹਰ ਆਈਆਂ ਮੁਗਦਰ ਉੱਥੇ ਪਿਆ ਦੇਖਿਆ ਕਿਹਾ ਇਹ ਜਾਏ ਖਾਣਾ ਫੇਰ ਇੱਥੇ ਆ ਗਿਆ ਔਰਤਾਂ ਨੇ ਫੇਰ ਦੇਖਿਆ ਜਾਏ ਖਾਣਾ ਵੀ ਇਸ ਬੰਦਿਆਂ ਨੂੰ ਖਾਣ ਲਈ ਕਿ ਰਾਹ ਦਾ ਰੋੜਾ ਬਣਿਆ ਹੋਇਆ ਇਹ ਤਾਂ ਜਿਹੜਾ ਕੋਈ ਟਕਰਾ ਗਿਆ ਇਹਦੇ ਨਾਲ ਉਹਦੀ ਤਾਂ ਜਾਨ ਗਈ ਭੰਗ ਦੇ ਪਹਾੜੇ ਚ
ਆਖਦੇ ਆਖਦੇ ਆ ਬਾਬਿਆਂ ਦੀ ਭੈਣ ਨੇ ਜਿਹੜੀ ਭੈਣ ਵਿਆਹੀ ਹੋਈ ਚੜੀ ਇੱਕ ਭੈਣ ਫਿਰ ਉਸਨੇ ਜ਼ੋਰ ਦੀ ਬਗਾਇਆ ਕਿ ਖੋਲੇ ਦੀ ਕੰਧ ਹੀ ਢਹਿ ਗਈ। ਇੱਕ ਪਲਾਟ ਬਣਿਆ ਹੋਇਆ ਉਹਦੇ ਅੱਗੇ ਕੱਚੀ ਕੰਧ ਦਿੱਤੀ ਹੋਈ ਹੈ ਕਿ ਪਿੱਛੇ ਪਲਾਟ ਹੈ ਖਾਲੀ ਔਰ ਕੰਧ ਹੀ ਢਹਿ ਗਈ। ਉਹਨੇ ਜ਼ੋਰ ਦੀ ਬਗਾ ਕੇ ਮਾਰਿਆ। ਲੋਕਾਂ ਨੂੰ ਪਤਾ ਲੱਗਾ ਪਹਿਲਵਾਨ ਦੀ ਖਾਨੀ ਹੋ ਗਈ। ਖਾਨੀ ਹੋ ਜਾਣਾ ਮੁਹਾਵਰਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਇਸ ਲੇਖ ਦੇ ਵਿੱਚ ਮੁਹਾਵਰੇ ਬਹੁਤ ਯੂਜ਼ ਹੋਏ ਹੋਏ। ਲੇਖਕ ਵੱਲੋਂ ਮੁਹਾਵਰੇ ਦਰ ਬੋਲੀ ਅਖਾਣਾ ਦੀ ਭਾਸ਼ਾ ਵਰਤੀ ਗਈ ਹੈ ਪਰ ਹਰ ਇੱਕ ਦੀ ਸਮਝ ਆ ਜਾਂਦੀ। ਕਹਿੰਦੇ ਉਸ ਪਹਿਲਵਾਨ ਦੀ ਖਾਨੀ ਹੋ ਗਈ ਕਿ ਮੇਰੇ ਤੋਂ ਬਿਨਾਂ ਕੋਈ ਮੁਕਤਰ ਨੂੰ ਹਿਲਾ ਨਹੀਂ ਸਕਦਾ। ਇਹ ਕੌਣ ਹੈ ਜਿਹੜਾ ਦੋ ਦਿਨ ਹੋ ਗਏ ਮੁਕਤਰ ਉੱਥੇ ਆਉਂਦਾ ਫਿਰ ਦੇ ਚੁੱਕੇ ਪਰੇ ਕਰ ਦਿੱਤਾ ਜਾਂਦਾ ਪਹਿਲਾਂ ਖੋਲੇ ਚ ਉਤਾਰ ਕੇ ਮਾਰਿਆ ਫਿਰ ਲੋਕਾਂ ਨੇ ਇੱਥੇ ਲਿਆ ਕੇ ਰੱਖ ਦਿੱਤਾ ਫਿਰ ਮੁਕਤਰ ਦੇ ਨਾਲ ਖੋਲੇ ਦੀ ਕੰਧ ਹੀ ਢਹਿ ਦਿੱਤੀ। ਉਹ ਪਹਿਲਵਾਨ ਭਮੱਤਰ ਗਿਆ ਹੈਰਾਨ ਰਹਿ ਗਿਆ। ਅਗਲੇ ਦਿਨ ਦੂਜੇ ਦਿਨ ਥਾਲੀ ਵਿੱਚ 101 ਰੁਪਈਆ ਇੱਕ ਸੁੱਚਾ ਤਿਓਰ ਤਿਓਰ ਨਹੀਂ ਸੁੱਚੇ ਤਿੱਲੇ ਦਾ ਜਿਹੜੀ ਐਮਬਰਾਇਡਰਡ ਕੀਤੇ ਹੋਏ ਸੂਟ ਨਹੀਂ ਹੁੰਦੇ ਸੁੱਚੇ ਤਿੱਲੇ ਦੇ ਤਿੱਲੇ ਦੀ ਕਢਾਈ ਵਾਲੇ ਤਿੰਨ ਕੱਪੜੇ ਲੈ ਕੇ ਪਹਿਲਵਾਨ ਆਇਆ ਤੇ ਬਾਬਿਆਂ ਦੀ ਭੈਣ ਨੂੰ ਨਜ਼ਰਾਨਾ ਭੇਟ ਕੀਤਾ। ਆਨਾ ਪਛੇਤਾ ਲਾ ਕੇ ਆਪਾਂ ਜੁਰਮਾਨਾ ਕੀਤਾ ਹਰਜਾਨਾ ਕੀਤਾ ਹੁਣ ਨਜ਼ਰਾਨਾ ਵੀ ਹੈ ਨਜ਼ਰਾਨਾ ਵੀ ਤੋਹਫਾ ਭੇਟ ਕੀਤਾ ਤੇ ਉਹਨੂੰ ਆਪਣੀ ਧਰਮ ਦੀ ਭੈਣ ਬਣਾ ਲਿਆ। ਕੀ ਕਿਹਾ ਚਾਚੀ ਉਹਨੂੰ ਚਾਚੀ ਕਿਹਾ ਕਿ ਤੂੰ ਤਾਂ ਸਾਡੇ ਤੋਂ ਵੱਡੀ ਹੋ ਗਈ ਕਿ ਤੂੰ ਉਹਨੂੰ ਉਧਰ ਨੂੰ ਜਿਹੜਾ ਕੋਈ ਹਿਲਾ ਨਹੀਂ ਸਕਦਾ ਇੱਕ ਇਕੱਲਾ ਮੈਂ ਹੀ ਪਹਿਲਵਾਨ ਹਿਲਾ ਸਕਦਾ ਤੂੰ ਉਹਨੂੰ ਚੁੱਕੇ ਦਿਖਾਤਾ ਔਰ ਖੋਲੇ ਵੀ ਛੁੱਟਿਆ ਫਿਰ ਤੂੰ ਖੋਲੇ ਦੀ ਕੰਧ ਵੀ ਢਾ ਦਿੱਤੀ। ਤੂੰ ਅੱਜ ਤੋਂ ਮੇਰੀ ਧਰਮ ਦੀ ਭੈਣ ਹੋਈ ਉਹਨੂੰ ਆਪਣੀ ਧਰਮ ਦੀ ਭੈਣ ਬਣਾ ਲਿਆ ਕਿ ਉਹਨੂੰ ਤੋਹਫਾ ਕੀ ਭੇਟ ਕੀਤਾ 101 ਰੁਪਇਆ ਇੱਕ ਸੁੱਚੇ ਤਿੱਲੇ ਦਾ ਸੂਟ ਭੇਟ ਕੀਤਾ। ਧੰਨ ਤੂੰ ਧੰਨ ਤੇਰੇ ਜਨਦੇ ਜਨਦੇ ਵੀ ਤੈਨੂੰ ਜਨਮ ਦੇਣ ਵਾਲੀ ਮਾਂ ਵੀ ਧੰਨ ਧੰਨ ਤੂੰ ਹੈ ਤੇ ਤੂੰ ਇੰਨੀ ਤਾਕਤਵਰ ਤੂੰ ਕੀ ਪਤਾ ਚੱਲਦਾ ਹੈ ਬਾਬੇ ਹੀ ਤਾਕਤਵਰ ਨਹੀਂ ਸਨ ਬਾਬਿਆਂ ਦੀਆਂ ਭੈਣਾਂ ਵੀ ਬਹੁਤ ਤਾਕਤਵਰ ਸਨ। ਮੈਂ ਤਾਂ ਬਸ ਦਰਸ਼ਨਾਂ ਲਈ ਆਇਆ ਹਾਂ ਵੀ ਅਜਿਹੀ ਸ਼ਕਤੀ ਦੀ ਦੇਵੀ ਇੱਥੇ ਕੌਣ ਹੈ। ਦੇਖੋ ਪਹਿਲਵਾਨ ਔਰਤ ਦੀ ਕਿੰਨੀ ਇੱਜ਼ਤ ਕੀਤੀ ਉਹਨੇ ਇਹ ਨਹੀਂ ਉਹ ਪਹਿਲਵਾਨ ਉਹ ਜਿਵੇਂ ਪੁੱਤਰਿਆ ਹੋਇਆ ਸੀ ਕਿ ਮੇਰੇ ਬਰਾਬਰ ਕੌਣ ਆ ਗਿਆ ਤੇ ਮੇਰੇ ਨਾਲ ਦੋ ਹੱਥ ਕਰੇ। ਇਹਨੇ ਉਸਨੂੰ ਆਪਣੀ ਧਰਮ ਦੀ ਭੈਣ ਬਣਾ ਲਿਆ। ਇਹਦਾ ਮਤਲਬ ਕੀ ਹੈ ਕਿ ਬਾਬਿਆਂ ਦੀਆਂ ਭੈਣਾਂ ਵੀ ਬਾਬਿਆਂ ਨਾਲੋਂ ਘੱਟ ਨਹੀਂ ਸਨ ਉਹ ਵੀ ਸਰੀਰਕ ਬਲ ਰੱਖਦੀਆਂ ਸਨ। ਹੁਣ ਵੱਡਾ ਕੁਸ਼ਚਨ ਕੀ ਬਣਨਾ ਹੈ ਕਿ ਬਾਬਿਆਂ ਦੀ ਭੈਣ ਦੀ ਸਰੀਰਕ ਬਲ ਦੀ ਘਟਨਾ ਬਿਆਨ ਕਰੋ। ਸਟਾਰਟ ਕਿਵੇਂ ਦੋਗੇ ਕਿ ਬਾਬਿਆਂ ਦੀ ਭੈਣ ਜਿਹੜੀ ਪਿੰਡ ਵਿਆਹੀ ਹੋਈ ਸੀ ਉੱਥੇ ਦਾ ਇੱਕ ਪਹਿਲਵਾਨ ਮੁਕਤਰ ਚੁੱਕਿਆ ਕਰਦਾ ਸੀ ਤੇ ਉਹਨੇ ਉਹਨੂੰ ਦੇਖਿਆ ਤਾਂ ਉਹਨੇ ਆਪਣੀ ਸੱਸ ਨੂੰ ਪੁੱਛਿਆ ਅੰਮਾ ਜੀ ਇਹ ਮੁਕਤਰ ਕੀ ਹੈ ਇਹ ਕੀ ਹੈ ਇਹ ਮੁੰਡੇ ਜੀ ਕੀ ਕਰਦੇ ਨੇ ਕਿ ਮੁਕਤਰ ਚੁੱਕਦੇ ਨੇ। ਉਹਨੇ ਕਿਹਾ ਤਾਂ ਰਾਹ ਦਾ ਰੋੜਾ ਬਣਿਆ ਹੋਇਆ ਉਹਨੇ ਚੁੱਕੇ ਖੋਲੇ ਵੀ ਸੁੱਟ ਦਿੱਤਾ। ਅਗਲੇ ਦਿਨ ਦਿਨ ਚੜਿਆ ਲੋਕਾਂ ਨੂੰ ਪਤਾ ਲੱਗਿਆ ਕਿ ਮੁਕਤਰ ਦੀ ਭਾਲ ਕਰਨ ਲੱਗੇ ਖੋਲੇ ਵਿੱਚੋਂ ਲੱਭ ਕੇ ਫਿਰ ਉੱਥੇ ਲਿਆ ਤਾ। ਔਰਤਾਂ ਬਾਹਰ ਨਿਕਲੀਆਂ ਉਹਨਾਂ ਨੇ ਦੇਖਿਆ ਤਾਂ ਫਿਰ ਰਾਹ ਦਾ ਰੋੜਾ ਬਣਿਆ ਹੋਇਆ ਬਾਬਿਆਂ ਦੀ ਭੈਣ ਨੇ ਉਹ ਵਗਾ ਕੇ ਜਿਹਾ ਮਾਰਿਆ ਖੋਲੇ ਦੀ ਕੰਧ ਢਹਿ ਗਈ। ਜਦੋਂ ਪਹਿਲਵਾਨ ਨੂੰ ਪਤਾ ਲੱਗਿਆ ਕਿ ਮੇਰੇ ਤੋਂ ਬਿਨਾਂ ਤਾਂ ਕੋਈ ਮੁਕਤਰ ਚੁੱਕ ਨਹੀਂ ਸਕਦਾ ਉਸਦੀ ਖਾਨੀ ਹੋ ਗਈ ਖੰਘ ਜਿਹੜਾ ਘਬਰਾ ਗਿਆ ਘੁਮੰਤਰ ਗਿਆ। ਅਗਲੇ ਦਿਨ ਇੱਕ ਥਾਲੀ ਵਿੱਚ 101 ਰੁਪਇਆ ਤੇ ਸੁੱਚੇ ਤਿੱਲੇ ਦਾ ਤਿਓਰ ਲੈ ਕੇ ਨਜ਼ਰਾਨਾ ਭੇਟ ਕੀਤਾ ਤੇ ਉਸਨੂੰ ਆਪਣੀ ਧਰਮ ਦੀ ਮਾਂ ਧਰਮ ਦੀ ਭੈਣ ਬਣਾ ਲਿਆ। ਅੱਜ ਤੋਂ ਮੈਂ ਪਹਿਲਵਾਨੀ ਛੱਡੀ ਤੇ ਆਪਣੀ ਪਹਿਲਵਾਨੀ ਛੱਡ ਦਿੱਤੀ ਉਹਨੇ ਕਹਿੰਦਾ ਨਾ ਮੈਂ ਹੁਣ ਪਹਿਲਵਾਨੀ ਨਹੀਂ ਕਰਨੀ। ਜਿੰਨਾ ਚਿਰ ਪਹਿਲਵਾਨ ਜਿਉਂਦਾ ਰਿਹਾ ਉਨੀ ਦੇਰ ਉਹ ਹਰ ਤਿਉਹਾਰ ਤੇ ਜਿਵੇਂ ਭੈਣਾਂ ਨੂੰ ਜਿਹੜੇ ਭਰਾ ਨੇ ਦੇ ਕੇ ਆਉਂਦੇ ਨੇ ਨਾ ਕੋਈ ਵੀ ਦਿਨ ਤਿਉਹਾਰ ਹੋਏ ਤਾਂ ਉਹ ਨਜ਼ਰਾਨਾ ਭੇਟ ਕਰਕੇ ਤੋਹਫਾ ਦਿੰਦੇ ਨੇ। ਹਰ ਤਿਉਹਾਰ ਤੇ ਬਾਬਿਆਂ ਦੀ ਭੈਣ ਨੂੰ ਤਿਉਹਰ ਕੱਪੜੇ ਲੀੜੇ ਚੜਾਉਂਦਾ ਰਿਹਾ। ਕਹਿੰਦੇ ਬਾਬਿਆਂ ਦੀ ਉਸ ਭੈਣ ਦੇ ਘਰ ਦੋ ਪੁੱਤ ਜੰਮੇ। ਕਹਿੰਦੇ ਨੇ ਉਹ ਕੀ ਕਰਦੀ ਸੀ ਦੁੱਧ ਰਿੜਕਣ ਵੇਲੇ ਸਵੇਰੇ ਸਵੇਰੇ ਜਿਵੇਂ ਸੁਹਾਣੀਆਂ ਪਿੰਡ ਵਿੱਚ ਦੁੱਧ ਰਿੜਕਦੀਆਂ ਨੇ ਦੋਹਾਂ ਨੂੰ ਕੋਲ ਸੱਦ ਲੈਂਦੀ ਮੱਖਣ ਕੱਢਦੀ ਅੱਧੋ ਅੱਧ ਵੰਡ ਕੇ ਖਵਾਉਂਦੀ ਦੌੜਾਉਂਦੀ ਵਰਜਿਸ਼ਾਂ ਕਰਾਉਂਦੀ ਕਿ ਮੇਰੇ ਪੁੱਤਰ ਨੇ ਪਹਿਲਵਾਨ ਬਣਨਗੇ। ਉਹਨਾਂ ਵਿੱਚੋਂ ਇੱਕ ਵੱਡਾ ਨਾਮੀ ਪਹਿਲਵਾਨ ਮੰਗਲ ਨਾਮੀ ਪਹਿਲਵਾਨ ਹੋਇਆ। ਮੰਗਲ ਨਾਮੀ ਬਾਬਿਆਂ ਦੀ ਭੈਣ ਦੇ ਘਰ ਕਿਹੜਾ ਪਹਿਲਵਾਨ ਨਾਮੀ ਪਹਿਲਵਾਨ ਹੋਇਆ ਮੰਗਲ ਨਾਮੀ ਪਹਿਲਵਾਨ। ਨੋਟ ਕਰੋ ਮੰਗਲ ਨਾਮੀ ਪਹਿਲਵਾਨ ਹੋਇਆ। ਲੋਕਾਂ ਨੇ ਜਦੋਂ ਮੰਗਲ ਨਾਮੀ ਪਹਿਲਵਾਨ ਮੁੰਗਲੀਆਂ ਫੇਰਿਆ ਕਰਦਾ ਸੀ ਨਾ ਤਾਂ ਉਹ ਇੱਕ ਵਾਰ ਆਪਣੇ ਮਾਮਿਆਂ ਨੂੰ ਪਿੰਡ ਮਿਲਣ ਆਇਆ। ਮਾਮੇ ਹੀ ਇਹਨਾਂ ਬਾਬਿਆਂ ਨੂੰ ਬਾਬਿਆਂ ਦਾ ਭਾਂਜਾ ਲੱਗਿਆ ਨਾ ਕਿਉਂਕਿ ਬਾਬਿਆਂ ਦੀ ਭੈਣ ਦਾ ਬੇਟਾ ਕੀ ਲੱਗਿਆ ਬਾਬਿਆਂ ਦਾ ਭਾਂਜਾ। ਬਾਬਿਆਂ ਨਾਲ ਉਹਦਾ ਕੀ ਰਿਸ਼ਤਾ ਹੈ ਮਾਮੇ ਭਾਂਜੇ ਦਾ। ਲੋਕਾਂ ਨੇ ਇੱਕ ਮਹੀਨੇ ਲਈ ਘੁਲਣ ਖੇਡਣ ਵਾਸਤੇ ਆਪਣੇ ਕੋਲ ਰੱਖ ਲਿਆ ਮਾਮਿਆਂ ਨੇ।
ਉਹ ਸਵਾ ਸਵਾ ਮਨ ਦੀਆਂ ਮੁੰਗਲੀਆਂ ਫੇਰਿਆ ਕਰਦੇ ਸਨ। ਮੁੰਗਲੀਆਂ ਸਮਝਦੇ ਹੋ, ਵਰਜਿਸ਼ ਕਰਨ ਦੇ ਲਈ ਜਿਮ ਦੇ ਵਿੱਚ ਹੁੰਦੀਆਂ ਨੇ, ਉਹਨਾਂ ਨੂੰ ਸੰਗਲ ਬੰਨੇ ਜਾਂਦੇ ਆ, ਮੋਟੇ ਮੋਟੇ ਸੰਗਲ, ਸਵਾ ਸਵਾ ਮਨ ਦੀਆਂ ਮੀਨਸ 60-60 ਕਿਲੋ, 40 ਕਿਲੋ ਦਾ ਇੱਕ ਮਨ ਹੁੰਦਾ, ਸਵਾ ਸਵਾ ਮਨ ਦੀਆਂ ਮੁੰਗਲੀਆਂ ਫੇਰਿਆ ਕਰਦੇ ਸਨ। ਮਹੀਨਾ ਭਰ ਮੁੰਗਲੀਆਂ ਫੇਰਦਾ ਰਿਹਾ, ਕੌਣ ਮੰਗਲਾਮੀ ਪਹਿਲਵਾਨ, ਸਾਰਾ ਪਿੰਡ ਦੇਖਣ ਆਉਂਦਾ, ਬਾਹਰੋਂ ਲੋਕ ਦੇਖਣ ਲਈ ਆਉਂਦੇ। ਇੱਕ ਦਿਨ ਚੌਧਰੀ ਨੇ ਕਿਹਾ, ਬਾਬਾ ਤੁਹਾਡਾ ਭਾਂਜਾ ਆਇਆ ਹੈ, ਕਿਸੇ ਦਿਨ ਤੁਸੀਂ ਵੀ ਕਰਤੱਵ ਦੇਖਣ ਲਈ ਆ ਜਾਓ। ਉਹ ਪਿੰਡ ਵਿੱਚ ਆਇਆ, ਮਾਮੇ ਮਾਮਿਆਂ ਦੇ ਪਿੰਡ ਚ ਆਇਆ, ਮਾਮਿਆਂ ਨੂੰ ਅਜੇ ਖਬਰ ਨਹੀਂ ਹੈ, ਹੌਸਲਾ ਅਫਜ਼ਾਈ ਉਹਦੀ ਹੋ ਜੇ। ਬਾਬੇ ਨੇ ਕਿਹਾ, ਐਵੇਂ ਕਿਤੇ ਨਮੋਸ਼ੀ ਨਾ ਦਵਾ ਦੇਵੇ ਜੇ ਸਾਡਾ ਭਾਂਜਾ, ਕਿਤੇ ਉਹ ਮੁੰਗਲੀਆਂ ਫੇਰਨ ਵਿੱਚ ਹਾਰ ਨਾ ਜਾਵੇ, ਕਿਤੇ ਸਾਡੀ ਨਮੋਸ਼ੀ ਹੋ ਜਾਵੇ, ਕਿ ਬਾਬਿਆਂ ਦਾ ਭਾਂਜਾ। ਚੰਗਾ, ਕਿਸੇ ਦਿਨ ਆਵਾਂਗੇ। ਅਗਲੇ ਦਿਨ ਜਦੋਂ ਬਾਬਾ ਗਿਆ ਤਾਂ ਉਸਦੇ ਪਹਿਲਵਾਨ ਭਾਂਜੇ ਦੇ ਮੂੰਹ ਤੇ ਲਾਲੀਆਂ ਆ ਗਈਆਂ ਕਿ ਅੱਜ ਤਾਂ ਮੇਰੇ ਮਾਮੇ ਆਏ ਆ ਦੇਖਣ। ਅੱਜ ਤਾਂ ਮੂੰਹ ਲਾਲ ਸੁਰਖ ਹੋ ਗਿਆ, ਜੋਸ਼ ਵਿੱਚ ਆ ਗਿਆ। ਉਹਨੇ ਕਿਹਾ, ਅੱਜ ਤਾਂ 20-25 ਸੰਗਲ ਹੋਰ ਬੰਨ ਦਿਓ। ਅੱਗੇ ਸਵਾ ਸਵਾ ਮਨ ਦੀਆਂ ਮੁੰਗਲੀਆਂ ਫੇਰਿਆ ਕਰਦਾ ਸੀ, ਕਹਿੰਦਾ ਅੱਜ 20-25 ਸੰਗਲ ਹੋਰ ਨਾਲ ਬੰਨ ਦਿਓ, ਵੀ ਵੇਟ ਹੋਰ ਹੋ ਜਾਵੇ। ਅੱਜ ਇੰਨੇ ਵੇਟ ਨਾਲ ਗੱਲ ਨਹੀਂ ਬਣਨੀ, ਮੈਂ ਮਾਮਿਆਂ ਦੇ ਅੱਗੇ ਆਪਣੀ ਹਲੱਤਣ ਨਹੀਂ ਕਰਵਾਉਣੀ, ਅੱਜ ਤਾਂ ਮੈਂ ਭਾਰੀ ਮੁੰਗਲੀਆਂ ਫੇਰਨੀਆਂ ਨੇ। ਮੇਰਾ ਮਾਮਾ 25-25 ਸ਼ੇਰ ਦੀਆਂ, ਮੀਨਸ ਉਸ ਸਮੇਂ ਸ਼ੇਰ ਨੂੰ ਕਿਲੋ ਵਜ਼ਨ ਮੰਨਦੇ ਸੀ। ਮੇਰਾ ਮਾਮਾ ਦੇਖਣ ਆਇਆ ਹੈ। ਜਦੋਂ ਸੰਗਲ ਬੰਨ ਕੇ ਮੁੰਗਲੀਆਂ ਫੇਰੀਆਂ, ਮਾਮੇ ਨੇ ਆਪਣੇ ਭਾਂਜੇ ਨੂੰ ਭੱਜ ਕੇ ਚੁੱਕ ਲਿਆ, ਪੁੱਛਣ ਚੁੱਕ ਲਿਆ, ਪੁੱਤਰਾ ਤੂੰ ਲਾਜ ਰੱਖੇਗਾ ਸਾਡੀ? ਆ ਕੇ ਇੱਕ ਚਾਂਦੀ ਦਾ ਡਬਲ ਰੁਪਈਆ ਦਿੱਤਾ ਤੇ ਧੜੀ ਘਿਓ, ਉਹਨੂੰ ਵੀ ਨਜ਼ਰਾਨਾ ਭੇਟ ਕੀਤਾ, ਧੜੀ ਘਿਓ ਦਿੱਤਾ। ਧੜੀ ਮੀਨਸ 5 ਕਿਲੋ, ਜੋ ਉਦੋਂ 3 ਰੁਪਏ ਦਾ ਹੁੰਦਾ ਸੀ। ਉਹ ਜ਼ਮਾਨਾ ਸਸਤਾ ਸੀ, ਘਿਓ ਬਹੁਤ ਸਸਤਾ ਆ ਜਾਂਦਾ ਸੀ, ਪੈਸਿਆਂ ਵਿੱਚ ਆਉਂਦਾ ਸੀ। ਪਿੰਡ ਦੇ ਲੋਕਾਂ ਨੇ ਬੜਾ ਕੁਝ ਦਿੱਤਾ, ਮੇਰੇ ਪਿੰਡ ਸਾਧਾਂ ਦੇ ਡੇਰੇ ਪਈਆਂ ਉਹ ਮੁੰਗਲੀਆਂ ਅਜੇ ਵੀ ਦੇਖੀਆਂ ਜਾ ਸਕਦੀਆਂ ਨੇ। ਕੌਣ ਕਹਿੰਦਾ? ਲੇਖਕ ਗਿਆਨੀ ਗੁਰਦੇਵ ਸਿੰਘ ਕਹਿੰਦਾ, ਉਹ ਮੁੰਗਲੀਆਂ ਜੋ ਬਾਬਿਆਂ ਦਾ ਭਾਂਜਾ ਫੇਰਿਆ ਕਰਦਾ ਸੀ ਸੰਗਲ ਬਣ ਬਣ ਕੇ, ਉਹ ਅੱਜ ਦੀ ਪੀੜ੍ਹੀ ਨੂੰ ਦਿਖਾਉਣ ਲਈ ਕਿ ਸਾਡੇ ਬਾਬੇ ਅਜੇ ਮੁੰਗਲੀਆਂ ਫੇਰਦੇ ਸਨ, ਉਹ ਅਜੇ ਵੀ ਸਾਧਾਂ ਦੇ ਡੇਰੇ ਤੇ ਪਈਆਂ ਨੇ ਮੁੰਗਲੀਆਂ। ਮੈਂ ਆਪ ਆਪਣੀ ਅੱਖੀ ਦੇਖੀਆਂ ਨੇ, ਇਹੋ ਜਿਹੀਆਂ ਕਥਾਵਾਂ ਮੈਂ ਸੁਣੀਆਂ, ਅੱਖੀ ਤੱਕੀਆਂ ਨਹੀਂ। ਇਸ ਲਈ ਜਦੋਂ ਮੈਂ ਛੋਟਾ ਹੁੰਦਾ, ਮੈਨੂੰ ਇਹ ਦਿਓਆਂ ਦੀਆਂ ਕਹਾਣੀਆਂ ਜਾਪਦੀਆਂ, ਸੁਣ ਕੇ ਮੈਂ ਸਹਿਮ ਲੱਗਦਾ, ਉਤਨਾ ਹੀ ਮੈਂ ਵੱਡੇ ਵਡੇਰੇ ਦੀਆਂ ਗੱਲਾਂ ਸੁਣ ਕੇ ਕਈ ਵਾਰ ਖਿਆਲ ਆਉਂਦਾ, ਕਿਤੇ ਸਾਡੇ ਬਾਬੇ ਕੋਈ ਦਿਓ ਦਾਨਵ ਤਾਂ ਨਹੀਂ ਸਨ, ਕੋਈ ਦਾਨੇ ਤਾਂ ਨਹੀਂ ਸਨ, ਦਿਓ ਦਾਨਵ ਵੀ ਸੀ, ਵੱਡੇ ਵੱਡੇ ਰਾਕਸ਼ਸ। ਪੁਰਾਣੇ ਪੰਜਾਬੀਆਂ ਦੇ ਲੋਕਾਂ ਦੀ ਬਲ ਦੀ ਗੁਆਚੀ ਹੋਈ ਇੰਨੀ ਪ੍ਰਮਾਣਿਕ ਤਸਵੀਰ ਛੁਪਾ ਕੇ ਕਿਵੇਂ ਰੱਖੀ ਜਾ ਸਕਦੀ ਸੀ? ਇਸ ਕਰਕੇ ਮੈਂ ਹਾਜ਼ਰ ਕਰਨੀ ਹੀ ਠੀਕ ਸਮਝੀ। ਕੌਣ ਕਹਿੰਦਾ? ਲੇਖਕ। ਹਾਜ਼ਰ ਨਹੀਂ ਸੀ ਮੈਂ ਪਾਠਕਾਂ ਦੇ ਲਈ, ਇਹ ਹਾਜ਼ਰ ਕਰਨੀ ਠੀਕ ਸਮਝੀ, ਇਸ ਕਰਕੇ ਇਹ ਲੇਖ ਲਿਖਿਆ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ, ਅਜੋਕੀ ਪੀੜ੍ਹੀ ਨੂੰ ਪਤਾ ਚੱਲੇ ਕਿ ਸਾਡਾ ਪੁਰਾਣਾ ਸੱਭਿਆਚਾਰ, ਪੁਰਾਣੇ ਜ਼ਮਾਨੇ ਦੇ ਲੋਕ ਇੱਕ ਨਮੂਨੇ ਦੇ ਪੁਰਖੇ ਸਨ, ਜੋ ਕਿ ਖਾਣ ਪੀਣ ਵਿੱਚ ਰੱਜ ਕੇ ਖਾਂਦੇ, ਸਾਦੀ ਖੁਰਾਕ ਦੱਬ ਕੇ ਮੰਨਦੇ, ਮਿਹਨਤ ਰੱਖਦੇ, ਹੱਡ ਭੰਨਵੀ ਕਿਰਤ ਕਮਾਈ ਕਰਦੇ ਤੇ ਸਰੀਰਕ ਬਲ ਰੱਖਦੇ। ਤੇ ਉਹਨਾਂ ਦੀਆਂ ਭੈਣਾਂ ਵੀ ਕਿਸੇ ਨਾਲੋਂ ਘੱਟ ਨਹੀਂ ਸਨ, ਭੈਣਾਂ ਵੀ ਸਰੀਰਕ ਬਲ ਰੱਖਦੀਆਂ ਸਨ। ਕਲੀਅਰ ਹੈ ਬੇਟੇ? ਇਹ ਚੈਪਟਰ ਕੰਪਲੀਟ ਹੋ ਗਿਆ, ਪਹਿਲੇ ਸਾਰ ਲਿਖਣਾ ਹੈ, ਕਿਉਂਕਿ ਵੱਡਾ ਕੁਸ਼ਚਨ ਸਾਰ ਵੀ ਆ ਸਕਦਾ, ਮੇਰੇ ਵੱਡੇ ਵਡੇਰੇ ਲਿਖਦਾ ਸਾਰ, ਫਿਰ ਹਰੇਕ ਪੈਰੇ ਦੇ ਅਕੋਰਡਿੰਗ ਕੁਸ਼ਚਨ ਹੈ, ਛਾਪੇ ਪਿੰਡ ਵਾਲੇ ਨੇ ਨਾਤਾ ਕਿਵੇਂ ਤੋੜਿਆ, ਕਿਉਂਕਿ ਉੱਥੇ ਜਾ ਕੇ ਕੜਾਹੇ ਦਾ ਕੜਾਹ ਸਮੇਟ ਗਏ। ਬਾਬੇ ਪੁੰਨੂ ਨੇ ਉਸਰੇ ਹੋਏ ਪਹਿਲਵਾਨ ਦੀ ਵਿਜੇ ਪਤਾਕਾ ਕਿਵੇਂ ਚੁਕਾਈ, ਵੱਡਾ ਪ੍ਰਸ਼ਨ, ਠੀਕ ਹੈ ਬੇਟੇ? ਉਹ ਵੀ ਕਰ ਲਿਆ। ਬਾਬਾ ਦਾਸ, ਬਾਬਾ ਦਾਸ ਦੀ ਕਿਹੜੀ ਘਟਨਾ ਹੈ ਉਹ ਵੀ ਦੱਸਣੀ ਹੈ, ਕਿ ਬਾਬਾ ਦਾਸ ਨੇ ਕੀ ਕੀਤਾ ਸੀ, ਕਿੱਕਰ ਦੀ ਗਿੱਲੀ ਘਰ ਖਿੱਚ ਲਿਆਂਦੀ ਸੀ ਤੇ ਉਹਦੀ ਲਟੈਣ ਚੜਾਈ ਗਈ ਸੀ। ਕਲੀਅਰ ਹੈ ਬੇਟੇ? ਸਮਝ ਆ ਗਈ? ਇਸ ਤੋਂ ਇਲਾਵਾ ਜੇ ਇੱਕ ਦੋ ਘਟਨਾਵਾਂ ਦਿੱਤੀਆਂ ਨਹੀਂ ਕਿ ਬਾਬੇ ਦਾਸ ਇੱਕ ਹੋਰ ਵੀ ਸੀ, ਕਿ ਇੱਕ ਬਾਬੇ ਦਾਸ ਦੇ ਪਿੰਡ, ਬਾਬੇ ਦਾਸ ਨੇ ਇੱਕ ਵਾਰੀ ਇੱਕ ਕਿੱਕਰ ਤੇ ਬੈਠਾ ਸੀ, ਬਾਬਾ ਦਾਸ ਉਹਨੇ ਮਾਰਖੰਡਾ ਢੱਠਾ ਆਉਂਦਾ ਦੇਖ ਲਿਆ। ਢੱਠਾ ਮੀਨਸ ਬਲ, ਜਿਹੜਾ ਕਿ ਕਾਹਦੇ ਲਈ ਵਰਤਿਆ ਜਾਂਦਾ ਹੈ, ਭਾਰ ਢੋਣ ਲਈ। ਕਹਿੰਦਾ ਜਦੋਂ ਦੇਖ ਲਿਆ ਤਾਂ ਸਾਰੇ ਕਹਿੰਦੇ ਕਿ ਹੁਣ ਤਾਂ ਜਾਨ ਗਈ ਭੰਗ ਦੇ ਪਹਾੜੇ, ਕੀ ਹੋਏਗਾ? ਪਰ ਬਾਬੇ ਦਾਸ ਨੇ ਅਜਿਹਾ ਹਲ ਦਾ ਮੁੰਨਾ ਭਗਾ ਕੇ ਮਾਰਿਆ ਕਿ ਉਸ ਮਾਰਖੰਡਾ ਢੱਠੇ ਦਾ ਸਿੰਘ ਚੜ ਗਏ, ਉਹ ਜ਼ਖਮੀ ਹੋ ਗਿਆ। ਕਹਿੰਦੇ ਉਹ ਤਾਂ ਬਾਬੇ ਦਾਸ ਇੱਕ ਹੁੰਗਾਰਾ ਮਾਰਨ ਤੇ ਵੀ ਭੱਜ ਜਾਂਦਾ, ਹੌਲੀ ਹੌਲੀ ਰਾਜ਼ੀ ਤਾਂ ਹੋ ਗਿਆ, ਪਰ ਹੁੰਗਾਰਾ ਮਾਰਨ ਤੇ ਵੀ ਉਹਨੂੰ ਭੱਜਣ ਪੈ ਜਾਂਦੇ। ਇਹ ਵੀ ਇੱਕ ਘਟਨਾ ਹੈ ਬਾਬੇ ਦਾਸ ਦੀ, ਜੋ ਤੁਹਾਡੀ ਬੁੱਕ 'ਚ ਨਹੀਂ ਦਿੱਤੀ ਹੋਈ,
क्लियर है बेटे, इहदा मतलब यह है कि साढ़े वड्डे वडेरे बहुत ही ताकतवर सन, अपने जमाने के पुरखे जापते सन, जो कि साढ़े लिए एक मिसाल हैं। ठीक है बच्चे, ये चैप्टर तुसी अच्छी तरह रीड करना, इहदा सार लिखना, फर्स्ट क्वेश्चन लिखना, छापे पिंड वाले लिख के वडेरियां नाल नाता क्यों तोड़ लिया, लिख लोगे बच्चे, बोलो बच्चे लिखोगे अपने आप, तुहाडी सैल्फ फ्रेमिंग आ, क्योंकि तुसी पूरा पैरा पढ़िया होगा, छापे पिंड वाला घटना बयान करनी है। फिर पुराने समय में पहलवान किवें पिंडां उत्ते फतेह प्राप्त करते सन, किवें फतेह प्राप्त करते सन, कि ढोल लैके पहलवान आंदे दिग्विजय का झंडा लहराते हुए पिंडां विचों एक पिंड नूं फतेह करदे दूजे पिंड पहुंच जांदे, उत्थे उहनां दा स्वागत पिंड दे लोकां वल्लों करना जरूरी हुंदा, पिंड दे चौधरी वल्लों ज्यादा पक्की रस्म वाले कीती जांदी जां उस दी ललकार नूं सवीकारिया जांदा कि इहदे नाल पहलवानी करवाउणी है। जेकर कोई घोल ना कर ले तैयार हुंदा तां पिंड वाले नूं पक्की रस्म देनी पैंदी, पक्की रस्म दे विच तड़ी घिओ होर सिद्धा वादा राशन दालां ठीक है बहुत कुछ देना पड़ता और नकदी भी खूब चढ़ाई जाती कि इस तरह जेकर कोई पहलवान आ जाता तो जे वो जोरदार आदमी हों ताकतवर आदमी हों पहलवान हरा दिता, जे पहलवान हार जाता तो वह पहलवान दिग्विजय का झंडा लहराता हुआ दूजे पिंड चढ़ाई कर दें। लोग पहलवाना का सत्कार किमें करते सन, ये अगला एक्सट्रा क्वेश्चन भी है, थोड़ा टैक्सट बुक का क्वेश्चन भी है कि पहलवाना का सत्कार जरा ਪੀਰਾਂ ਫਕੀਰਾਂ ਵਾਂਗ ਹੁੰਦਾ ਸੀ, ਘਿਓ ਇਕੱਠਾ ਕਰਕੇ ਚੜਾਇਆ ਜਾਂਦਾ, ਗੁੜ ਦਿੱਤਾ ਜਾਂਦਾ, ਕੱਪੜਿਆਂ ਦੇ ਥਾਨਾਂ ਦੀਆਂ ਪੰਡਾਂ ਬਣ ਕੇ ਦਿੱਤੀਆਂ ਜਾਂਦੀਆਂ, ਨਕਦੀ ਵੀ ਖੂਬ ਚੜਾਈ ਜਾਂਦੀ। ਕਲੀਅਰ ਹੈ ਬੇਟੇ, ਸਮਝ ਆ ਗਈ? ਅੱਗੇ ਹੈ ਵਿਚਕਾਰ ਬਾਬੇ ਪੁੰਨੂ ਤੇ ਪਹਿਲਵਾਨ ਵਿਚਕਾਰ ਹੋਈ ਕੁਸ਼ਤੀ ਦਾ ਨਜ਼ਾਰਾ ਵਰਣਨ ਕਰੋ, ਚਾਰ ਪੰਜ ਸਤਰਾਂ ਵਿੱਚ ਨਜ਼ਾਰਾ ਵਰਣਨ ਕਰਨਾ ਹੈ ਤੁਸੀਂ। ਕਲੀਅਰ ਕਿ ਜਦੋਂ ਬਾਬਾ ਪੁੰਨੂ ਦੇ ਪਿੰਡ एक पुत्रिया होया पहलवान पहुंचया तो उन्हें पक्की रस्सी चट्टी पा दी कि एक छोटा जा पिंड है तो कोई पहलवान होना ही नहीं है, नामी पहलवान के तुसी पक्की रस्सी दियो ते असीं अगले पिंड चलीए, पर बाबा चौधरी बाबे दे पिंड दा चौधरी चढ़ सी बहुत सियाना सी, उन्हें पहलवानी लई बाबे पुन्नू नूं राजी कर लिया। अखाड़ा बच गया, अखाड़ा बचिया तां दो चार हथ करन तों बाद बाबे पुन्नू ने ठोडी हेठां कुनी दा होड़ा दे के उस नूं जिहा तां चुक्या कि उसे अखां दे आंडे बाहर आण लगे, उसदा कोड़ू वज्जण लगा, उसदी जान बचाउण लई तरले मिंता कीते ते उत्थे ही अपना सारा लुंग लाणा छड्ड के भज गया ते बाबे पुन्नू दी जय जयकार दी धुनी लोकां दे दिलां विच गूंजदी रही। क्लीयर है बेटे? बाकी आपां नैक्सट पीरियड च करना, ਤੁਹਾਡਾ ਨੈਕਸਟ ਪੀਰੀਅਡ 6th ਪੀਰੀਅਡ ਹੋਣਾ, ਸਾਰੇ ਬੱਚਿਆਂ ਨੇ ਜੁਆਇਨ ਕਰਨਾ ਬੱਚੇ। ਥੈਂਕ ਯੂ ਸੋ ਮੱਚ।